ਮੈਂ ਜੋ ਵੀ ਤੇਰੇ ਲਈ ਮਹਿਸੂਸ ਕਰਦਾ ਹਾਂ ਪਤਾ ਨਹੀਂ ਉਸਨੂੰ ਲਫ਼ਜ਼ਾਂ ਵਿੱਚ ਪਿਰੋ ਪਾਵਾਂਗਾ ਵੀ ਜਾਂ ਨਹੀਂ। ਮੈਂ ਜਦੋਂ ਵੀ ਤੇਰੇ ਬਾਰੇ ਸੋਚਦਾ ਹਾਂ ਮੈਨੂੰ ਹੋਰ ਕਿਸੇ ਦਾ ਖਿਆਲ ਹੀ ਨਹੀਂ ਰਹਿੰਦਾ। ਮੈਂ ਹਰ ਵੇਲੇ ਉਸ ਮੌਕੇ ਦੀ ਉਡੀਕ ਵਿੱਚ ਰਹਿੰਦਾ ਹਾਂ ਜਦੋਂ ਮੈਂ ਆਪਣੇ ਇਸ਼ਕ ਨੂੰ ਪੂਰੀ ਦੁਨੀਆ ਅੱਗੇ ਜ਼ਾਹਿਰ ਕਰ ਸਕਾਂ। ਜਦੋਂ ਦੀ ਤੇਰੇ ਨਾਲ ਮੁਹੱਬਤ ਹੋ ਗਈ ਹੈ ਨਾ ਇੱਕ ਡਰ ਦੇ ਵਿੱਚ ਜ਼ਿੰਦਗੀ ਜਿਉਂਦਾ ਹਾਂ ਕਿ ਕਿਤੇ ਤੇਰੇ ਨਾਲ ਬੇਵਫਾਈ ਨਾ ਕਰ ਬੈਠਾਂ। ਜੇ ਇਹ ਗੁਨਾਹ ਮੈਂ ਕਰ ਵੀ ਦੇਵਾਂ ਤੇ ਮੈਂ ਅਗਲੇ ਸਾਹ ਦਾ ਹੱਕਦਾਰ ਨਾ ਹੋਵਾਂ। ਹੋਰ ਜਨਮ ਦਾ ਤਾਂ ਮੈਨੂੰ ਪਤਾ ਨਹੀਂ ਪਰ ਮੇਰਾ ਵਾਅਦਾ ਹੈ ਤੇਰੇ ਨਾਲ ਕਿ ਮੇਰਾ ਇਹ ਜਨਮ ਬਸ ਤੇਰੇ ਲਈ ਹੀ ਹੋਵੇਗਾ। ਹੁਣ ਤਾਂ ਬਸ ਇੱਕੋ ਹੀ ਰੀਝ ਹੈ ਜੀਵਾਂ ਤਾਂ ਤੇਰੇ ਲਈ ਜੀਵਾਂ ਮਰਾਂ ਤਾਂ ਤੇਰੇ ਲਈ ਮਰਾਂ। ਸ਼ਾਇਦ ਮੈਂ ਤੇਰੇ ਲਾਇਕ ਨਾ ਹੋਵਾਂ ਤੇਰੀ ਹਰ ਖੁਆਇਸ਼ ਵੀ ਸ਼ਾਇਦ ਪੂਰੀ ਨਾ ਕਰ ਪਾਵਾਂ ਪਰ ਤੈਨੂੰ ਇਹ ਯਕੀਨ ਦਿਵਾਉਂਦਾ ਹਾਂ ਕਿ ਤੇਰੀ ਇੱਜ਼ਤ 'ਤੇ ਕਦੇ ਕੋਈ ਦਾਗ ਨਹੀਂ ਲੱਗਣ ਦੇਵਾਂਗਾ। ਮੈਂ ਆਪਣੀ ਮੁਹੱਬਤ ਨੂੰ ਤਾਂ ਹੀ ਸਫਲ ਮੰਨਾਂਗਾ ਜਦੋਂ ਤੇਰੇ ਇਸ਼ਕ ਨੂੰ ਜਿੰਦਾ ਰੱਖਦੇ ਹੋਏ ਆਪਣੇ ਸਾਹਾਂ ਨੂੰ ਖਾਮੋਸ਼ ਕਰ ਦੇਵਾਂਗਾ। ਮੇਰੀ ਮੁਹੱਬਤ ਦੀ ਮਾਲਿਕ ਮੇਰੀ ਅਤੇ ਬਸ ਮੇਰੀ ਪ੍ਰੀਤ ਮੇਰੀ ਆਨ ਮੇਰੀ ਸ਼ਾਨ ਮੇਰਾ ਵਤਨ ਮੇਰਾ ਭਾਰਤ। ਐ ਮੇਰੀ ਜ਼ਮੀਂ ਅਫਸੋਸ ਨਹੀਂ ਜੋ ਤੇਰੇ ਲਈ ਸੌ ਦਰਦ ਸਹੇ ਮਹਿਫੂਜ਼ ਰਹੇ ਤੇਰੀ ਆਨ ਸਦਾ ਚਾਹੇ ਜਾਨ ਮੇਰੀ ਇਹ ਰਹੇ ਨਾ ਰਹੇ। ਪੜੇ ਕਭੀ ਰੰਗ ਤੇਰਾ ਜਿਸਮੋਂ ਸੇ ਨਿਕਲ ਕੇ ਖੂਨ ਕਹੇ ਤੇਰੀ ਮਿੱਟੀ ਮੈਂ ਮਿਲ ਜਾਵਾਂ ਗੁਲ ਬਣ ਕੇ ਮੈਂ ਖਿਲ ਜਾਵਾਂ ਇਤਨੀ ਸੀ ਹੈ ਦਿਲ ਕੀ ਆਰਜ਼ੂ। ਤੇਰੀ ਨਦੀਓਂ ਮੈਂ ਬਹਿ ਜਾਵਾਂ ਤੇਰੇ ਖੇਤੋਂ ਮੈਂ ਲਹਿਰਾਵਾਂ ਇਤਨੀ ਸੀ ਹੈ ਦਿਲ ਕੀ ਆਰਜ਼ੂ। ਇਹ ਵਕਤ ਦੇ ਬਦਲਦੇ ਮਿਜਾਜ਼ ਅੰਦਰ ਸੱਚੇ ਇਸ਼ਕ ਦੇ ਰਾਹ ਵੀ ਹੁਣ ਬਦਲੇ ਜਿੱਥੇ ਚੁੰਮ ਕੇ ਫਾਹੇ ਨੂੰ ਦੇਸ਼ ਮਹਿਕਾਇਆ ਉੱਥੇ ਲੋਕਾਂ ਦੇ ਪਿਆਰ ਵੀ ਅੱਜ ਬਦਲੇ ਉੱਥੇ ਲੋਕਾਂ ਦੇ ਪਿਆਰ ਵੀ ਅੱਜ ਬਦਲੇ। ਸਰਸੋਂ ਸੇ ਭਰੇ ਖਲਿਆਨ ਮੇਰੇ ਜਹਾਂ ਝੂਮ ਕੇ ਭੰਗੜਾ ਪਾ ਨਾ ਸਕਾ ਆਬਾਦ ਰਹੇ ਵੋ ਗਾਉਂ ਮੇਰਾ ਜਹਾਂ ਲੌਟ ਕੇ ਵਾਪਸ ਜਾ ਨਾ ਸਕਾ।